नमस्कार, आप देख रहे हैं प्राइम न्यूज 24। मैं हूं वैशाली। स्वर्ण मंदिर श्री दरबार साहिब का नींव पत्थर रखने वाले मुस्लिम संत साईं मियां मीर जी की याद में गुरुद्वारा करतारपुर साहिब पाकिस्तान में साईं मियां मीर जी फाउंडेशन लाहौर और साईं मियां मीर जी फाउंडेशन भारत पंजाब की तरफ से सांझे तौर पर करवाए जा रहे धार्मिक समागम में शामिल होने के लिए 101 श्रद्धालुओं का जत्था बटाला से करतारपुर कॉरिडोर के रास्ते पाकिस्तान में गुरुद्वारा करतारपुर साहिब के लिए रवाना हुआ। इस जत्थे की अगुवाही तख्त श्री पटना साहिब के पूर्व जथेदार ज्ञानी इकबाल सिंह और साईं मियां मीर जी फाउंडेशन भारत पंजाब के चेयरमैन रुपिंदर सिंह श्यामपुरा के द्वारा की गई। ये जत्था बटाला के गुरुद्वारा साहिब से श्री गुरु ग्रंथ साहिब जी का ओट आसरा लेते हुए अरदास करने के बाद गुरुद्वारा करतारपुर साहिब पाकिस्तान के लिए रवाना हुआ। इस मौके पर साईं मियां मीर जी फाउंडेशन भारत पंजाब के चेयरमैन रुपिंदर सिंह श्यामपुरा ने बताया कि इतिहास के मुताबिक संत साईं मियां मीर जी से श्री दरबार साहिब का नींव पत्थर रखवाने के लिए श्री गुरु अर्जुन देव जी के द्वारा लाहौर से साईं जी को लाने के लिए 101 सिख संगत का जत्था भेजा गया था और साईं जी को पूरे अदब सत्कार से पालकी में बिठाकर अमृतसर लाया गया था और लोहड़ी के एक दिन बाद यानी के 14 जनवरी माघी के दिन साईं जी से श्री दरबार साहिब का नींव पत्थर रखवाया गया था। इसी कारण आज गुरुद्वारा करतारपुर साहिब में साईं जी की याद में जो पहले समागम करवाया जा रहा है उसमें शामिल होने के लिए 101 श्रद्धालुओं का जत्था भारत की तरफ से पाकिस्तान गुरुद्वारा करतारपुर साहिब जा रहा है। वहीं जत्थे में शामिल होकर करतारपुर साहिब के दर्शन के लिए जा रहे सिख श्रद्धालुओं का कहना था कि अगर करतारपुर कॉरिडोर के रास्ते करतारपुर साहिब जाने के तरीके को सरल कर दिया जाए तो संगत की गिनती बढ़ सकती है। वहीं उनका ये भी कहना था कि ऐसी पाबंदी दोनों देशों में सुरक्षा को लेकर जरूरी भी है, लेकिन सरकारें इस धार्मिक रास्ते से जाने वाले श्रद्धालुओं की भावनाओं को समझते हुए कुछ नरमी बरतें। प्राइम न्यूज 24 के लिए जतेंद्र कुंडल की रिपोर्ट। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਚਲ ਨੀਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੇ ਸਵਾਈ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਸਾਈਂ ਮੀਆਂ ਮੀਰ ਜੀ ਨੂੰ ਬੜੇ ਸਤਿਕਾਰ ਨਾਲ ਸਤਿਗੁਰੂ ਜੀ ਨੇ ਸੱਦ ਕੇ ਉਹਨਾਂ ਦੇ ਕਰ ਕਮਲਾਂ ਦੇ ਦੁਆਰਾ ਨੀਂਹ ਰਖਵਾਈ। ਇਹ ਪਾਵਨ ਦਿਹਾੜਾ ਮਾਘੀ ਵਾਲੇ ਦਿਨ ਦਾ ਪਹਿਲੀ ਵਾਰ ਇਤਿਹਾਸ ਵਿੱਚ ਸਾਈਂ ਮੀਆਂ ਮੀਰ ਦੀ ਜੋ ਅੰਸ਼ ਬੰਸ਼ ਉਹਨਾਂ ਦੀ ਜੋ ਗੱਦੀ ਨਸ਼ੀਨ ਹਨ, ਸਾਈਂ ਅਲੀ ਰਜ਼ਾ ਕਾਦਰੀ, ਉਹਨਾਂ ਦੇ ਉੱਦਮ ਦੇ ਨਾਲ ਬਹੁਤ ਵੱਡਾ ਅੱਜ ਸਮਾਗਮ ਕਰਤਾਰਪੁਰ ਸਾਹਿਬ ਵਿਖੇ ਹੋ ਰਿਹਾ ਹੈ ਅਤੇ ਕੱਲ੍ਹ ਮਾਘੀ ਵਾਲੇ ਦਿਨ ਲਾਹੌਰ ਉਹਨਾਂ ਦੇ ਅਸਥਾਨ 'ਤੇ ਬਹੁਤ ਵੱਡਾ ਸਮਾਗਮ ਮਨਾਇਆ ਜਾ ਰਿਹਾ ਹੈ। ਸੋ ਇੱਥੋਂ ਵਿਸ਼ੇਸ਼ ਕਰਕੇ ਜੋ ਬਹੁਤ ਹੀ ਪਿਆਰ ਵਾਲੇ ਸਰਦਾਰ ਰੁਪਿੰਦਰ ਸਿੰਘ ਜੀ ਸ਼ਾਮਪੁਰਾ, ਉਹਨਾਂ ਦਾ ਉੱਦਮ ਹੈ, ਉਹਨਾਂ ਦੀ ਪ੍ਰੇਰਣਾ ਦਾ ਸਦਕਾ ਬਹੁਤ ਸਾਰੇ ਪਤਵੰਤੇ ਗੁਰੂ ਪਿਆਰ ਵਾਲੇ ਗੁਰਸਿੱਖ ਜੋ ਹਨ ਉਹ ਨਾਲ ਸ਼ਮੂਲੀਅਤ ਕਰਕੇ ਜਾ ਰਹੇ ਹਨ ਦਰਸ਼ਨ ਕਰਨ ਦੇ ਵਾਸਤੇ। ਜਿਵੇਂ ਸੱਚਖੰਡ ਹਜ਼ੂਰ ਸਾਹਿਬ ਤੋਂ ਬਾਬਾ ਕੁਲਵੰਤ ਸਿੰਘ ਜੀ ਜਹਿਦਾਰ ਸਾਹਿਬ ਵੱਲੋਂ ਅਤੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ ਮਿਨਹਾਸ, ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ ਬਾਵਾ ਵੱਲੋਂ, ਸਰਦਾਰ ਡੀ ਪੀ ਸਿੰਘ ਜੀ ਜੋ ਮੁੱਖ ਪ੍ਰਬੰਧਕ ਹਨ ਬੋਰਡ ਦੇ, ਉਹ ਸ਼ਮੂਲੀਅਤ ਕਰ ਰਹੇ ਹਨ। ਇਸ ਤਰ੍ਹਾਂ ਸੱਚਖੰਡ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਵੱਲੋਂ ਸਨਮਾਨ ਅਤੇ ਨਾਲ ਹੀ ਖਾਲਸਾ ਐਡ ਦੇ ਜੋ ਸੇਵਕ ਹਨ ਮੁਖੀ, ਉਹ ਵੀ ਹਾਜ਼ਰੀਆਂ ਭਰ ਰਹੇ ਹਨ। ਇਸ ਤਰ੍ਹਾਂ ਹੀ ਗਿਆਨੀ ਭਗਵਾਨ ਸਿੰਘ ਜੀ ਜੌਹਲ, ਉਹਨਾਂ ਦੀ ਵੀ ਸ਼ਮੂਲੀਅਤ ਹੈ। ਸੋ ਬਹੁਤ ਸਾਰੇ ਪਤਵੰਤੇ ਗੁਰੂ ਪਿਆਰ ਵਾਲੇ ਗੁਰਸਿੱਖ ਦਸ਼ਮੇਸ਼ ਪਿਤਾ ਦੇ ਨਿਵਾਜੇ ਹੋਏ ਵੱਡੇ ਪੱਧਰ 'ਤੇ ਹਾਜ਼ਰੀਆਂ ਭਰਨ ਵਾਸਤੇ ਅੱਜ ਅਸੀਂ ਕਰਤਾਰਪੁਰ ਸਾਹਿਬ ਵਿਖੇ ਜਾ ਰਹੇ ਹਾਂ। ਉੱਥੇ ਵਿਸ਼ੇਸ਼ ਪ੍ਰੋਗਰਾਮ ਜੋ ਹੈ ਉਹ 10 ਤੋਂ 2 ਵਜੇ ਤੱਕ ਚੱਲੇਗਾ, ਜਿਹਦੇ ਵਿੱਚ ਸੋ ਪਾਕਿਸਤਾਨ ਦੇ ਕੁਝ ਮੰਤਰੀ ਵੀ ਆ ਰਹੇ ਹਨ, ਹੋਰ ਵੀ ਅਹੁਦੇਦਾਰ ਪਹੁੰਚ ਰਹੇ ਹਨ, ਹੋਰ ਵਿਦੇਸ਼ਾਂ ਤੋਂ ਵੀ ਸੰਗਤਾਂ ਪਹੁੰਚ ਰਹੀਆਂ ਹਨ। ਸੋ ਇਹ ਪਹਿਲੀ ਵਾਰ ਇਹ ਵੱਡਾ ਸਮਾਗਮ
हो रहा है। नींह पत्थर का जो समागम है हरिमंदर साहब जी का, ये पहली बार हो रहा है। इस करके दास सारिया संगतां नूं जितने भी मीडिया वाले हैं, अजीत वाले जां होर टाइम टीवी चढ़दी कला वाले, सो सारिया दा हार्दिक तौर पर धन्यवाद है। विशेष धन्यवाद है सरदार रुपिंदर सिंह जी शामपुरा, जिन्हां दी बहुत वड्डी प्रेरणा ते उद्यम है। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਸਾਈਂ ਮੀਆਂ ਮੀਰ ਜੀ ਦਾ ਪਹਿਲਾ ਫੰਕਸ਼ਨ, ਇਹ ਜਿਹੜਾ ਸਮਾਗਮ ਉੱਥੇ ਕਰਵਾਇਆ ਜਾ ਰਿਹਾ, ਇਸ ਤੋਂ ਪਹਿਲਾਂ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਜਾਂ ਹੋਰ ਜਥੇਬੰਦੀਆਂ ਵੱਲੋਂ ਇਸ ਵੱਲ ਗੌਰ ਕੀਤਾ ਗਿਆ ਕਿ ਇਹਨਾਂ ਦਾ ਸਮਾਗਮ ਵੀ ਮਨਾਇਆ ਜਾਣਾ ਚਾਹੀਦਾ? ਦੇਖੋ ਇਹ ਹੁਣ ਇਹਦੇ ਕਾਰਨ ਮੈਂ ਨਹੀਂ ਦੱਸ ਸਕਦਾ, ਇਹ ਤਾਂ ਹੁਣ ਇਹਨਾਂ ਨੇ ਵੀ ਪਹਿਲੀ ਵਾਰ ਉੱਦਮ ਕੀਤਾ, ਉਹ ਤਾਂ ਇੱਕ ਲਹਿਰ ਚੱਲੀ ਹੈ ਸ਼ਤਾਬਦੀ ਮਨਾਉਣ ਦੀ। ਵਿਸ਼ੇਸ਼ ਕਰਕੇ ਜੋ 350ਵਾਂ ਪ੍ਰਕਾਸ਼ ਦਸਮ ਪਾਤਸ਼ਾਹ ਦਾ ਤਖ਼ਤ ਹਰਿਮੰਦਰ ਪਟਨਾ ਸਾਹਿਬ ਮਨਾਇਆ ਗਿਆ, ਉਸ ਤੋਂ ਬਾਅਦ 550 ਸਾਲਾ ਸਤਿਗੁਰੂ ਨਾਨਕ ਦੇਵ ਸਾਹਿਬ ਦਾ, ਸੋ ਇਹ ਸ਼ਤਾਬਦੀਆਂ ਦੀ ਇੱਕ ਲਹਿਰ ਦੇ ਵਿੱਚ, ਇੱਕ ਉਤਸ਼ਾਹ ਦੇ ਵਿੱਚ, ਸੋ ਕਾਦਰੀ ਸਾਹਿਬ ਇਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਆਇਆ। ਇਹ ਇਹਨਾਂ ਵੱਲੋਂ ਵੀ ਇਹ ਪਹਿਲੀ ਵਾਰ ਉਪਰਾਲਾ ਹੋ ਰਿਹਾ ਹੈ, ਕਿਉਂਕਿ ਇਹਨਾਂ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਸੀ। ਇਹਨਾਂ ਦੇ ਵੱਡੇ ਬਜ਼ੁਰਗ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਿਮੰਦਰ ਸਾਹਿਬ ਦੀ, ਸੋ ਇਹਨਾਂ ਦੇ ਧਿਆਨ ਵਿੱਚ ਵੀ ਗੱਲ ਨਹੀਂ ਆਈ। ਇੱਕ ਗੁਰੂ ਸਾਹਿਬ ਦੀ ਕੋਈ ਪ੍ਰੇਰਣਾ ਹੀ ਹੋਈ ਹੈ, ਉਤਸ਼ਾਹ ਸਤਿਗੁਰੂ ਨੇ ਬਖਸ਼ਿਆ ਹੈ, ਤਾਂ ਹੀ ਐਸੇ ਉੱਦਮ ਹੋ ਰਹੇ। ਲੱਖਾਂ ਸਾਲਾਂ ਤੋਂ ਸ਼ਰਧਾਲੂ ਅਰਦਾਸਾਂ ਕਰਦੇ ਆ ਰਹੇ ਸੀ, ਸਰਹੱਦਾਂ 'ਤੇ ਜਾ ਕੇ ਅਰਦਾਸਾਂ ਹੁੰਦੀਆਂ ਰਹੀਆਂ, ਹਰ ਗੁਰੂ ਧਾਮਾਂ 'ਤੇ ਅਰਦਾਸਾਂ ਹੁੰਦੀਆਂ ਰਹੀਆਂ ਕਿ ਪੰਥ ਨਾਲੋਂ ਵਿਛੜੇ ਗੁਰੂ ਧਾਮਾਂ ਦੇ ਖੁੱਲ੍ਹੇ ਦਰਸ਼ਨ ਦਾਰੇ ਹੋਣ, ਇਹ ਸਰਹੱਦਾਂ ਦੇ ਰਸਤੇ ਖੁੱਲ੍ਹ ਜਾਣ। ਹੁਣ ਸਰਹੱਦਾਂ ਦੇ ਰਸਤੇ ਵੀ ਖੁੱਲ੍ਹ ਚੁੱਕੇ ਆ, 5000 ਦੀ ਗਿਣਤੀ ਕਹੀ ਗਈ ਸੀ ਕਿ ਰੋਜ਼ਾਨਾ ਸਰਧਾਲੂਆਂ ਦੀ ਜਾ ਸਕਦੀ ਆ। ਸਿੱਖ ਧਰਮ ਹਰ ਕੰਮ 'ਚ ਅੱਗੇ ਹੁੰਦਾ, ਪਰ ਕਿਉਂ ਉਹ ਗਿਣਤੀ ਦਾ ਅੰਕੜਾ ਹਾਲੇ ਤੱਕ ਨਹੀਂ ਛੂਹ ਪਾ ਰਿਹਾ? ਰੋਜ਼ਾਨਾ ਹੀ ਗਿਣਤੀ ਜਿਹੜੀ ਆ 500 ਤੋਂ 1000 ਤੱਕ ਹੀ ਰਹਿ ਰਹੀ ਹੈ, ਜਦਕਿ ਮਹੀਨੇ ਦੀ 1.5 ਲੱਖ ਦੇ ਕਰੀਬ ਗਿਣਤੀ ਹੋਣੀ ਚਾਹੀਦੀ ਸੀ। ਜਨਵਰੀ ਮਹੀਨੇ ਦੀ ਗਿਣਤੀ ਲਾ ਲਈਏ ਤਾਂ 3000 ਦੇ ਕਰੀਬ ਹੁਣ ਤੱਕ ਹੋਈ ਹੈ, ਸ਼ਰਧਾਲੂਆਂ ਦੀ ਕਮੀ ਕਿਉਂ ਰਹਿ ਰਹੀ ਹੈ? ਉਹਦੇ ਵਾਸਤੇ ਇਹ ਵੀ ਇੱਕ ਤਾਂ ਸਮੱਸਿਆਵਾਂ ਕਹੂੰ, ਦਾਸ ਵਾਸਤੇ ਭਾਵੇਂ ਗੁਰੂ ਸਾਹਿਬ ਨੇ ਵਿਦੇਸ਼ਾਂ ਦੇ ਬਹੁਤ ਵਾਰੀ ਯਾਤਰਾ ਕੀਤੀ ਹੈ, ਪਰ ਫਿਰ ਵੀ 15 ਦਿਨ ਲੱਗ ਗਏ ਤਿਆਰੀ ਵਾਸਤੇ, ਉੱਥੋਂ ਇਨਕੁਆਇਰੀ ਕਰਾਓ ਕੀ ਕਮੀਆਂ ਕੀ ਗੰਦੇ ਆ, ਵੀ ਕਿਉਂ ਨਹੀਂ ਸ਼ਰਧਾਲੂਆਂ ਦੀ ਗਿਣਤੀ ਵੱਧ ਰਹੀ, ਕਿੰਨਾ ਕਾਰਨ? ਲੋਕ ਤਾਂ ਬਹੁਤ ਜ਼ਿਆਦਾ ਤਿਆਰ ਨੇ ਜਾਣ ਵਾਸਤੇ, ਪਰ ਇਹ ਜਿਹੜੀ ਪਾਸਪੋਰਟ ਦੀ ਸਮੱਸਿਆ ਹੈਗੀ, ਇਹ ਇਨਕੁਆਇਰੀ ਦੀ ਸਮੱਸਿਆ, ਇਸ ਕਰਕੇ ਪਾਸਪੋਰਟ ਹਰੇ ਦੇ ਕੋਲ ਹੈ ਨਹੀਂ ਗੇ, ਅਤੇ ਇਸ ਕਰਕੇ ਪ੍ਰੋਬਲਮ ਆ ਰਹੀ। ਹੋਰ ਕੁਛ ਸੰਤਾਂ ਦਾ ਤਾਂ ਹੜ ਆ ਜਾਏ, ਭਾਵੇਂ ਲੱਖ ਵੀ ਰੋਜ਼ ਜਾ ਸਕਦਾ, ਪਰ ਇਹ ਮੁਸ਼ਕਿਲ ਕਰਕੇ ਨਹੀਂ ਜਾ ਰਹੇ। ਨਨਕਾਣਾ ਸਾਹਿਬ ਦੇ ਉੱਤੇ ਹਮਲੇ ਹੋਏ ਨੇ, ਜਿਹੜੀ ਸਿੱਖ ਕਮਿਊਨਿਟੀ ਉੱਧਰ ਪਾਕਿਸਤਾਨ ਰਹਿ ਰਹੀ, ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਕੀ ਕਹਿਣਾ ਚਾਹੋਗੇ ਇਹਨਾਂ ਹਮਲਿਆਂ ਦਾ? ਦੇਖੋ ਇਹ ਤਾਂ ਮਨ ਭਾਗੀ ਗੱਲ ਹੈ, ਇਹਦੇ ਵਾਸਤੇ ਸਾਰੇ ਜਿਹੜੇ ਸਾਡੇ ਉੱਚ ਪੱਧਰ ਦੇ ਮੁਖੀ ਨੇ ਉਹ ਸਾਰੇ ਲੱਗੇ ਹੋਏ ਨੇ ਯਤਨ ਕਰਨ ਵਿੱਚ, ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਵੀ ਐਸਾ ਕੇ ਵਾਸਤੇ ਨਾ ਹੋਵੇ। ਪਾਕਿਸਤਾਨ ਸਰਕਾਰ ਨੇ ਵੀ ਉਸ ਨੂੰ ਗ੍ਰਿਫਤਾਰ ਕਰਕੇ ਸਜ਼ਾ ਦੇਣ ਦਾ ਫੈਸਲਾ ਕੀਤਾ ਹੈ, ਉਹਨਾਂ ਵੀ ਇਸ ਗੱਲ ਦਾ ਵਿਸ਼ਵਾਸ ਦਵਾਇਆ ਵੀ ਅੱਗੇ ਵਾਸਤੇ ਐਸੀ ਘਟਨਾ ਨਹੀਂ ਹੋਏਗੀ। ਵੀ ਗੁਰੂ ਨਾਨਕ ਦੇਵ ਜੀ ਜਿਵੇਂ ਤੁਹਾਡੇ ਗੁਰੂ ਨੇ, ਸਾਡੇ ਵੀ ਉਹ ਪੀਰ ਨੇ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਸਤਿਗੁਰੂ ਸਾਹਿਬ ਕਿਰਪਾ ਕਰਨਾ, ਐਸੀ ਘਟਨਾ ਅੱਗੇ ਵਾਸਤੇ ਨਾ ਹੋਵੇ। ਧੰਨਵਾਦ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੀ ਜਾ ਰਹੇ ਹੋ ਉੱਧਰ ਦਰਸ਼ਨ ਮਿਲਿਆ, ਇਸ ਜਥੇ ਦੇ ਵਿੱਚ ਜਾ ਰਹੇ ਹੋ? ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਨਾਲ ਗਿਆਨੀ ਮਤਲਬ ਇਕਬਾਲ ਸਿੰਘ ਜੀ ਹੁਣੀ ਸਾਬਕਾ ਜਥੇਦਾਰ ਸਾਹਿਬ ਪਟਨਾ ਸਾਹਿਬ, ਡੀ ਪੀ ਸਿੰਘ ਹਜ਼ੂਰ ਸਾਹਿਬ ਤੋਂ ਚਾਵਲਾ ਸਾਹਿਬ ਜਾ ਰਹੇ ਨੇ, ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਆ ਤਾਂ ਸਾਨੂੰ ਉੱਧਰ ਜਾਣਾ ਪਿਆ, ਇੱਧਰ ਦੀਆਂ ਉੱਧਰ ਦੀਆਂ ਸਰਕਾਰਾਂ ਦੀ ਬੜੀ ਅਸੀਂ ਮਿਹਰਬਾਨ ਹੈਗੇ। ਬਾਕੀ ਇੱਕ ਗੱਲ ਇਹ ਵੀ ਹੈ ਕਿ ਮੈਂ 21 ਤਰੀਕ ਨੂੰ ਜਾ ਕੇ ਆਇਆ ਸੀ, 21 ਦਸੰਬਰ ਨੂੰ 21 ਦਸੰਬਰ ਨੂੰ ਜਦੋਂ ਆਏ ਸੀ ਅਤੇ ਅਸੀਂ ਉੱਥੇ ਬੜੀ ਖੁਸ਼ੀ ਨਾਲ ਗਏ ਸੀ, ਉੱਧਰਲੇ ਲੋਕਾਂ ਨੇ ਬੜਾ ਚਾਅ ਕੀਤਾ ਸਾਡਾ। ਫਿਰ ਉਦੋਂ ਅਸੀਂ 7 ਕਿਲੋ ਭਾਰ ਖੜ ਸਕਦੇ ਸੀ, ਹੁਣ ਇਹਨਾਂ ਨੇ ਬੈਨ ਲਾ ਤਾ 7 ਕਿਲੋ ਭਾਰ 'ਤੇ, ਨਾ ਅਸੀਂ ਉੱਧਰ ਦੀ ਕੋਈ ਨਿਸ਼ਾਨੀ ਲਿਆ ਸਕਦੇ ਹਾਂ, ਨਾ ਇੱਧਰੋਂ ਅਸੀਂ ਕੋਈ ਮਤਲਬ ਲੰਗਰ ਵਾਸਤੇ ਰਸਤਾ ਨਹੀਂ ਖੜ ਸਕਦੇ। ਕੀ ਕਹਿਣਾ ਚਾਹੋਗੇ, ਇਹ ਪਾਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਸੰਗਤ 'ਚ ਕਮੀ ਕਰਦੀਆਂ ਦਿਖਾਈ ਦੇ ਰਹੀਆਂ? ਨਹੀਂ, ਸੰਗਤ 'ਚ ਕੋਈ ਕਮੀ ਨਹੀਂ ਕਰਦੀਆਂ ਦਿਖਾਈ ਦੇ ਰਹੀਆਂ ਜੀ, ਸਾਡੀ ਭਾਰਤ ਸਰਕਾਰ ਵੱਲੋਂ ਹੀ ਹੈ ਹੋ ਰਿਹਾ, ਕਿਉਂਕਿ ਜਦੋਂ ਅਸੀਂ ਉੱਧਰ ਗਏ ਸੀ ਅਸੀਂ ਉਹਨਾਂ ਨੇ 21 ਤਰੀਕ ਨੂੰ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ, ਸਾਡੇ ਵੱਲੋਂ ਇੱਧਰੋਂ ਸਮਾਨ ਲਿਆਉਣ ਦੀ ਕੋਈ ਪਾਬੰਦੀ ਨਹੀਂ ਅਤੇ ਨਾ ਇੱਧਰੋਂ ਖੜਨ ਦੀ ਕੋਈ ਪਾਬੰਦੀ ਨਹੀਂ। ਜਿਹੜੀਆਂ ਇਹ ਲਿਮਿਟਸ ਨੇ ਜਾਂ ਜਿਹੜੇ ਅਸੂਲ ਬਣਾਏ ਗਏ ਨੇ ਉੱਧਰ ਜਾਣ ਦੀ, ਜੇ ਇਹਨਾਂ ਦੇ ਵਿੱਚ ਢਿੱਲ ਮੱਠ ਕੀਤੀ ਜਾਵੇ ਤਾਂ ਲੱਗਦਾ ਕਿ ਸੰਗਤ ਦਾ ਹੜ ਆ ਸਕਦਾ? ਹੜ ਆ ਸਕਦਾ ਜੀ, ਉੱਥੇ ਵਾਰੀ ਨਹੀਂ ਆਉਣੀ ਜੀ, ਜਿਸ ਤਰ੍ਹਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਨੂੰ ਚਾਹੀਦਾ ਨਹੀਂ, ਅਸੀਂ ਜੇ ਆਧਾਰ ਕਾਰਡ 'ਤੇ ਕਰਦੇ ਹਾਂ ਤਾਂ ਉੱਥੇ ਵਾਸਤੇ ਮਤਲਬ ਇੱਥੇ ਨੰਬਰ ਨਹੀਂ ਆਉਣਾ, ਇੰਨੀ ਸੰਗਤ ਜਾਏਗੀ, ਇਹਨਾਂ ਲੋਕਾਂ ਦੇ ਵਿੱਚ ਉਤਸ਼ਾਹ ਆਵੇਗੀ। ਠੀਕ ਹੈ।